जेड़े बंदे तो जुर्माना लेना चाहिए ओनू सरकार 20 करोड़ जुर्माना दे रही सी। एक ही सांझ हुई ये जे एक्शन पहला लिया हों तो ये तो जुर्माना लेना चाहिए 100-200 करोड़ ना कि इनू जुर्माना देना चाहिए 20 करोड़। जिंदगियां इन्हें खराब कीतियां जे किसी होर ने कीतियां कह के तुसी शराब वाली पहली गल तो शराब वाली फैक्ट्री पब्लिक हेयरिंग हुई सी। जे पब्लिक हेयरिंग हुई सी तो बंदे कितों दे सी गए इन्हां ने लोकां तो पुछो फरीदकोट वाले आंदे गए सी ओ असी पक्क सांझे कीते फरीदकोट दे ओ भी फरीदकोट दे सी बंदे और उस तों बाद इहदे च कैमिकल बनन लग गया जिहदी परमिशन ही नहीं लई गई सी पहलां। इह काम कितों हो गया यार इह कोई तौर तरीका है इन्नी धक्केशाही इन्ना नजायज़ काम और उत्तों जुर्माना लै रहे 20 करोड़। किन्ना क समा लग सकता है ये फैक्ट्री पूर्ण तौर पर बंद होने के सरकार पहरेदारी करके अंदर अंदर सारा कुछ इस तरीके का तामझाम जो चलता ही रहेगा। इन्होंने बड़ी कोशिश की 5 महीनों तो आही कोशिश हो रही थी कि कोई ना कोई समझौता करा दिए दबा दिए भजा दिए डरा दिए नहीं होया हूँ इन्हों मैनू लगता अगले 1 महीने के पूर्ण तौर पर बंद हो जूगी फैक्ट्री जो मेरा अंदाजा है क्योंकि हूँ लोग जाग गए ने। देखो लोकतंत्र दे वाले मामले च आपां सरकारां तों वाली उम्मीद ना रखिए ये ना सुहिरद सी ना हन ना होणगीआं सानू ऐं कट्ठे होना चाहिए बस। जदों किते जबर होया इत्थे जुल्म होया घर बैठे जां किते दूर भी ने फिर भी उत्थों लोकां नूं अपील करदे आ इस मोर्चे दे विच पहुंचण वास्ते हवा पानी नूं शुद्ध रखण वास्ते सिद्धांत उही है पवन गुरु पानी पिता माता धरत महत पहला पानी जीव है जित हरिया सब कोय क्योंकि ये लड़ाई लड़न वाले चंद कु ऐसे लोग ने जेड़े ना दिन देखते हैं ना रात देखते हैं। गलबात की मान साहब यही वीर दे नाल परचे पा दिते गया तो दूसरे पासे क्या सी भी साडे नाल सरकार ही इस तरह का धक्का कर रही है। जे गल करिए असी साडे कोल कानून है साडे कोल कोर्ट ने कोर्ट नाम की चीज़ भी ऐसी जिहड़ी नहीं पावर अपनी वो दिखा रही भी इस तरीके का धक्का हो रहा है। वीडियो सामने आ रही ने किवें कुटिया जा रहा किवें लुटिया जा रहा किवें जबरी उठाया जा रहा। एक पासे कहा जा रहा है भी प्रोटेस्ट करना लोगों का हक है धरने लाने लोगों का हक है दूसरे पासे कहा जा रहा धरना लगा नजायज़ है। किस नज़रिए देखो 4-5 महीने हो गए इतने धरने लगे हुए न बंद की हुई फैक्ट्री कि गौरमेंट को पहले नज़र नहीं आता से कि यार ये रौला पा रहे ने 40-50 पिंड इन्हों की जिंदगी दुशवार करती जीवन इन्होंने पानी गंदा करता हवा गंदी करती पशु मरी जाते हैं काला लाह अर्गा पानी निकली जाता है कि गौरमेंट का फर्ज नहीं बनता सी कमेटियां पहला बना देंगे नहीं फिर कोर्ट आ गया फिर कोर्ट का बहाना भालन लग गए कोर्ट के राही करा कोर्ट तो SYL भी आता बना दो फिर बना दोगे फाइनली जाके फिर इन्हों बंदे फड़े फिर इन्हों डराउन दियां कोशिशां कीतियां पईआं सारियां बंद सी मैं पिछली वारी आया 5 दिन पहला उधर दी उत्तों दी हो के आए सारा पासा बंद करी बैठे सीगे। ये की तरीका है यार की फर्क रह गया पहलियां ते थोड़ियां च जिदे करके थोनू चुनिया उही तौर तरीके चलो थैंक आउट दे रहा है दुरुस्ता है दुरुस्ता कहदे आए चलो आ गए कहवांगे कि हुण इन्होंने बंदे भी छड़ते ने ते कमेटियां बनातियां ने एक कमेटी रहिंदी है इनवायरमेंट की भी बनानी चाहिए है और इन्हां दे बंदे 2-2 नहीं 4-4 बंदे होण कमेटी च और उन्हां दा समा फिक्स करन 10-15 दिन और वो रिपोर्ट दे आधार ते फैसले होण। दोबारा तो गल करिए पानी दे सैंपल लैण दी गल होवे उही बनिया हुई कमेटियां दा किते किते विरोध भी होया आ भी सैंपल अहीं नहीं देंगे क्योंकि सानू पता है लोग कहिंदे आ भी जिहड़े सैंपल उत्थे जाने आ जिस तरीके दीआं रिपोर्टां जाणियां लोकां दा भरोसा हो रहा नहीं किते ना किते उह जिवें कहिंदे भी दुध दा सड़िया लस्सी नूं फूका मारदा आ नहीं ये सही गल है। पिछली वारी सैंपल जिहड़ा गया सी उहदा रिजल्ट आया 5 हफ्तिआं बाद जबकि 1 हफ्ते की गेम है सारी इसलिए मैं कहा 10 दिनों के अंदर रिपोर्ट हो गई और इन्हां बंदियां दी सहमति नाल रिपोर्टां उत्थे जाण। एक गल होर भी है कि फैक्ट्री नूं हो गए 5 महीने के करीब बंद जिहड़ा इथोल हुंदा जिहदे करके फैक्ट्री है उहदी मात्रा वैसे ही खत्म हो जाती है 1 हफ्ते दे विच ਉਹ ਟੈਕਨੀਕਲ ਐਕਸਪਰਟ ਜਿਹੜੇ ਦੱਸਣਗੇ ਕਿ ਹੁਣ ਉਹਦੇ ਵਿੱਚ ਕਿਹੜੀ ਮਾਤਰਾ ਹੋਊਗੀ ਉਹਨੂੰ ਉਵੇਂ ਕੰਸੀਡਰ ਕੀਤਾ ਜਾਵੇ। ਹੁਣ ਜਿਵੇਂ ਇਹਨਾਂ ਨੇ ਪਸ਼ੂਆਂ ਵਾਸਤੇ ਕਮੇਟੀ ਬਣਾਈ ਸੀ ਪਹਿਲਾਂ ਸੰਤ ਸੀਚੇਵਾਲ ਤੇ ਸਾਰੇ ਆਏ ਸੀਗੇ ਉਹਦੇ 'ਚ ਇਹਨਾਂ ਨੇ ਕਿਹਾ ਜੀ ਨਾਈਟ੍ਰੇਟ ਵੱਧ ਗਿਆ ਇਹਦੇ ਕਰਕੇ ਮੱਝਾਂ ਮਰੀਆਂ ਨੇ। ਹੁਣ ਉਹ ਨਾਈਟ੍ਰੇਟ ਸਿਰਫ ਫੈਕਟਰੀ ਦੇ ਇੱਕ ਪਾਸੇ ਜਿੱਧਰ ਖੇਤ ਸੀਗੇ ਉਹਨਾਂ ਦੇ ਪੱਠਿਆਂ 'ਚ ਹੀ ਵਧਿਆ ਬਾਕੀ ਪਿੰਡ ਵਾਲਿਆਂ ਨੇ ਨਹੀਂ ਕੀਤਾ ਨਾਈਟ੍ਰੇਟ ਵੱਧਦਾ ਯੂਰੀਆ ਨਾਲ
ਤਾਂ ਇੱਕ ਬਹਾਨਾ ਬਣਾ ਕੇ ਇਨਡਾਇਰੈਕਟਲੀ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਯੂਰੀਏ ਕਰਕੇ ਮਰ ਗਿਆ। ਤਾਂ ਉਹ ਯੂਰੀਆ ਇਕੱਲੇ ਨਾਲ ਦੇ ਖੇਤਾਂ ਨੇ ਜਿਹੜੇ ਫੈਕਟਰੀ ਦੇ ਨੇ ਇੱਕ ਪਾਸੇ ਹੀ ਉਹਨਾਂ ਨੇ ਪਾਇਆ, ਬਾਕੀ ਪੰਜਾਬ ਨਹੀਂ ਪਾਉਂਦਾ, ਬਾਕੀ ਨਹੀਂ ਬਾਕੀ ਪਿੰਡ ਨਹੀਂ ਪਾਉਂਦਾ, ਹੋਰ ਕੋਈ ਘਰ ਨਹੀਂ ਪਾਉਂਦਾ। ਇਹ ਜਿਹੜੀਆਂ ਟੈਕਨੀਕਲ ਗੱਲਾਂ ਜਿਹਦੇ ਰਾਹੀਂ ਇਹ ਬਚਣ ਨੂੰ ਫਿਰਦੇ ਨੇ, ਉਹ ਟੈਕਨੀਕਲ ਬੰਦੇ ਐਕਸਪਰਟ ਇਹਨਾਂ ਵੱਲੋਂ ਹੋਣਗੇ ਔਰ ਉਹਨਾਂ ਬੰਦਿਆਂ ਦੀ ਰੂਪ ਰੇਖ ਦੇਖ ਹੇਠ ਇਹ ਚੈਕਿੰਗ ਹੋਵੇ, ਦਸਾਂ ਦਿਨਾਂ ਦੇ ਅੰਦਰ ਰਿਪੋਰਟ ਆਵੇ ਔਰ ਉਸ ਤੋਂ ਬਾਅਦ ਇਸ ਬੰਦੇ ਨੂੰ ਜੁਰਮਾਨਾ ਕੀਤਾ ਜਾਵੇ। ਕੱਲਾ ਫੈਕਟਰੀ ਬੰਦ ਨਾ ਹੋਵੇ, ਜਿਹੜੇ ਬੰਦੇ ਕੈਂਸਰ ਹੋ ਗਿਆ ਕਿਸੇ ਨੂੰ, ਹੈਪੇਟਾਈਟਿਸ ਬੀ ਸੀ ਹੋ ਗਿਆ, ਉਹਨਾਂ ਦੇ ਪੈਸੇ ਕੌਣ ਦੇਊਗਾ? ਤੁਸੀਂ ਕਮਾਲ ਵੇਖੋ, ਉਲਟੀ ਗੰਗਾ ਕਿਹਨੂੰ ਕਹਿੰਦੇ ਵਹਿਣਾ। ਜਿਹੜੇ ਬੰਦੇ ਤੋਂ ਜੁਰਮਾਨਾ ਲੈਣਾ ਚਾਹੀਦਾ ਉਹਨੂੰ ਸਰਕਾਰ 20 ਕਰੋੜ ਜੁਰਮਾਨਾ ਦੇ ਰਹੀ ਸੀ, ਇਹ ਕੀ ਸਾਂਝ ਹੋਈ? ਇਹ ਜੇ ਐਕਸ਼ਨ ਪਹਿਲਾਂ ਲਿਆ ਹੁੰਦਾ ਤਾਂ ਇਹ ਤੋਂ ਜੁਰਮਾਨਾ ਲੈਣਾ ਚਾਹੀਦਾ 100-200 ਕਰੋੜ, ਨਾ ਕਿ ਇਹਨੂੰ ਜੁਰਮਾਨਾ ਦੇਣਾ ਚਾਹੀਦਾ 20 ਕਰੋੜ। ਜ਼ਿੰਦਗੀਆਂ ਇਹਨੇ ਖਰਾਬ ਕੀਤੀਆਂ ਜਾਂ ਕਿਸੇ ਹੋਰ ਨੇ ਕੀਤੀਆਂ? ਕਹਿ ਕੇ ਤੁਸੀਂ ਸ਼ਰਾਬ ਵਾਲੀ, ਪਹਿਲੀ ਗੱਲ ਤਾਂ ਸ਼ਰਾਬ ਵਾਲੀ ਫੈਕਟਰੀ ਪਬਲਿਕ ਹੇਅਰਿੰਗ ਹੋਈ ਸੀ, ਜੇ ਪਬਲਿਕ ਹੇਅਰਿੰਗ ਹੋਈ ਸੀ ਤਾਂ ਉਹ ਬੰਦੇ ਕਿੱਥੋਂ ਦੇ ਸੀਗੇ? ਇਹਨਾਂ ਨੇ ਲੋਕਾਂ ਤੋਂ ਪੁੱਛੋ, ਫਰੀਦਕੋਟ ਤੋਂ ਲਿਆਂਦੇ ਗਏ ਸੀ, ਉਹ ਅਸੀਂ ਪੱਖ ਸਾਂਝੇ ਕੀਤੇ ਫਰੀਦਕੋਟ ਦੇ, ਉਹ ਵੀ ਫਰੀਦਕੋਟ ਦੇ ਸੀ ਬੰਦੇ ਔਰ ਉਦੋਂ ਬਾਅਦ ਇਹਦੇ 'ਚ ਕੈਮੀਕਲ ਬਣਨ ਲੱਗ ਗਿਆ ਜਿਹਦੀ ਪਰਮਿਸ਼ਨ ਹੀ ਨਹੀਂ ਲਈ ਗਈ ਸੀ ਪਹਿਲਾਂ। ਇਹ ਕੰਮ ਕਿੱਥੋਂ ਹੋ ਗਏ ਯਾਰ? ਇਹ ਕੋਈ ਤੌਰ ਤਰੀਕਾ ਹੈ? ਇੰਨੀ ਧੱਕੇਸ਼ਾਹੀ, ਇੰਨਾ ਨਜਾਇਜ਼ ਕੰਮ ਔਰ ਉੱਤੋਂ ਜੁਰਮਾਨਾ ਲੈ ਰਹੇ 20 ਕਰੋੜ। ਇਹ ਮਾੜਾ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਗੱਲਾਂ ਨੂੰ ਸਾਹਮਣੇ ਰੱਖ ਕੇ ਫੈਸਲੇ ਹੋਣ ਅਗਲੇ। ਮਨ ਸਾਹਿਬ, ਜਿਸ ਤਰੀਕੇ ਦਾ 20 ਕਰੋੜ ਦੀ ਤੁਸੀਂ ਗੱਲ ਕੀਤੀ ਹੈ, DC ਸਾਹਿਬ ਆਏ ਸੀ ਇਸੇ ਸਟੇਜ 'ਤੇ ਕਹਿ ਕੇ ਗਿਆ 20 ਕਰੋੜ ਰੁਪਈਆ ਤੁਹਾਡੇ ਤੋਂ ਪੂਰਾ ਕਰਵਾਉਣਾ, ਕਿਉਂਕਿ ਨੁਕਸਾਨ ਤੁਹਾਡੇ ਕਰਕੇ ਫੈਕਟਰੀ ਦਾ, ਉਹ 20 ਕਰੋੜ ਦੀ ਹੁਣ ਗੱਲਬਾਤ ਚੱਲੇਗੀ ਜਾਂ ਇਸ ਤਰੀਕੇ ਦੇ ਨਾਲ ਹੁਣ ਉਹ ਕਹਾਣੀ ਖਤਮ ਕਰ ਦਿੱਤੀ ਜਾਏਗੀ ਵੀ 20 ਕਰੋੜ ਰੁਪਈਆ ਨਾ ਕਿਸੇ ਤੋਂ ਲਿਆ ਜਾਏਗਾ ਨਾ ਕੋਈ ਦੇਣ ਦਾ ਯਤਨ ਕਰੇ? ਮੈਂ ਆਹੀ ਕਾਰਨ ਹੈ ਕਿ ਕੋਰਟ ਨੇ 20 ਕਰੋੜ ਸਰਕਾਰ ਤੋਂ ਜਮ੍ਹਾਂ ਕਰਵਾਇਆ। ਕਾਹਦੇ ਕਰਕੇ ਕਰਵਾਇਆ? ਕਿ ਇਹਨਾਂ ਦਾ ਨੁਕਸਾਨ ਹੋ ਗਿਆ ਫੈਕਟਰੀ ਦਾ, ਫੈਕਟਰੀ ਨਜਾਇਜ਼ ਬੰਦ ਕੀਤੀ ਹੈ। ਜਦੋਂ ਆਹ ਰਿਪੋਰਟਸ ਆ ਗਈਆਂ ਔਰ ਇਹ ਸਾਬਤ ਹੋ ਗਿਆ ਕਿ ਨਜਾਇਜ਼ ਨਹੀਂ ਇਹ ਜਾਇਜ਼ ਬੰਦ ਕੀਤੀ ਹੈ, ਤਾਂ ਉਹ 20 ਕਰੋੜ ਸਰਕਾਰ ਨੂੰ ਵਾਪਸ ਜਾਵੇ। ਔਰ ਜਿਹੜਾ ਇਹਨਾਂ ਕਰਕੇ ਹਿਊਮਨ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਇਨਵਾਇਰਮੈਂਟ ਦਾ ਨੁਕਸਾਨ ਹੋਇਆ, ਇਹਨਾਂ ਤੋਂ ਜੁਰਮਾਨਾ ਲਿਆ ਜਾਵੇ। ਆਹ ਹੈ ਇਨਸਾਫ ਤਾਂ। ਰਿਪੋਰਟਾਂ ਹੁਣ ਜਿਹੜੀਆਂ ਜਾਣਗੀਆਂ, ਤੁਹਾਨੂੰ ਕੀ ਲੱਗਦਾ ਪੂਰਨ ਤੌਰ 'ਤੇ ਸਹੀ ਹੋਣਗੀਆਂ, ਬੰਦੇ ਸਾਡੇ ਵਿੱਚ ਇਨਵੋਲਵ ਹੋਣਗੇ, ਸਾਨੂੰ ਭਰੋਸਾ ਹੋਏਗਾ ਜਿੰਨੇ ਆਮ ਪਬਲਿਕ ਆਮ ਲੋਕ ਨੇ? ਦੇਖੋ, ਸਾਡੇ ਬੰਦੇ ਦੋ ਇਹਨਾਂ ਨੇ ਕਹੇ ਆ ਪਹਿਲਾਂ, ਹਜੇ 4 ਕਮੇਟੀਆਂ ਕਹੀਆਂ, 4 ਬਣ ਗਈਆਂ, 4 ਦੀ ਬਜਾਏ 5 ਬਣਨੀਆਂ ਚਾਹੀਦੀਆਂ, ਅਤੇ ਇਹਨਾਂ ਦੇ 4 ਬੰਦੇ ਵਿੱਚ ਹੋਣ। ਔਰ ਉਹ 4 'ਚ ਮੈਂ ਹੁਣੇ ਫਤਿਹ ਹੋਰਾਂ ਨਾਲ ਗੱਲ ਕਰ ਰਹੀ ਕਿ ਐਕਸਪਰਟ ਬੰਦੇ ਪਾਉਣੇ ਆ ਵਿੱਚ ਜਿਨ੍ਹਾਂ ਨੂੰ ਪਤਾ ਹੋਵੇ, ਉਹ ਭਲਾ ਇੱਥੋਂ ਦੇ ਨਾਂ ਵੀ ਹੋਣ ਨੇੜੇ ਤੇੜੇ ਦੇ, ਆਪਾਂ ਦੂਰੋਂ ਵੀ ਲੈ ਆਈਏ, ਉਹ ਐਕਸਪਰਟ ਬੰਦੇ ਹੋਣ। ਔਰ ਉਹ ਐਕਸਪਰਟ ਬੰਦਿਆਂ ਦੇ ਤਹਿਤ ਉਹਨਾਂ ਨੂੰ ਇਹ ਵੀ ਪਤਾ ਹੋਊਗਾ ਕਿ ਲੈਬ ਦੇ ਵਿੱਚ ਗੜਬੜ ਕਿੱਥੇ ਹੁੰਦੀ ਹੈ, ਉਹਦਾ ਉਹ ਧਿਆਨ ਰੱਖਣਗੇ, ਫਿਰ ਸਾਨੂੰ ਕਮੇਟੀਆਂ 'ਤੇ ਐਤਬਾਰ ਹੋਵੇ। ਬਸ ਹੁਣ ਜੇ ਗੱਲ ਕਰੀਏ, ਮੋਰਚਾ ਲੰਮਾ ਚੱਲੇਗਾ, ਇੱਕ ਪਾਸੇ ਪ੍ਰਸ਼ਾਸਨ ਬਾਹਰ ਗੇਟ ਦੇ ਪਹਿਰੇਦਾਰੀ ਕਰ ਰਿਹਾ, ਕੁਝ ਮੁਲਾਜ਼ਮ ਅੰਦਰ ਜਾ ਰਹੇ ਨੇ, ਕੁਝ ਬਾਹਰ ਜਾ ਰਹੇ ਨੇ, ਕੀ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਸਮਾਂ ਲੱਗ ਸਕਦਾ ਹੈ ਇਹ ਫੈਕਟਰੀ ਪੂਰਨ ਤੌਰ 'ਤੇ ਬੰਦ ਹੋਣ ਦੇ ਵਿੱਚ, ਜਾਂ ਸਰਕਾਰ ਪਹਿਰੇਦਾਰੀ ਕਰਕੇ ਅੰਦਰੇ ਅੰਦਰ ਸਾਰਾ ਕੁਛ ਇਸ ਤਰੀਕੇ ਦਾ ਤਾਮਜਾਮ ਜਿਹੜਾ ਉਹ ਚੱਲਦਾ ਹੀ ਰਹੇਗਾ? ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ, 5 ਮਹੀਨਿਆਂ ਤੋਂ ਆਹੀ ਕੋਸ਼ਿਸ਼ ਹੋ ਰਹੀ ਸੀ ਕਿ ਕੋਈ ਨਾ ਕੋਈ ਸਮਝੌਤਾ ਕਰਾ ਦਈਏ, ਦਬਾ ਦਈਏ, ਭਜਾ ਦਈਏ, ਡਰਾ ਦਈਏ, ਨਹੀਂ ਹੋਇਆ। ਹੁਣ ਇਹਨਾਂ ਨੂੰ ਮੈਨੂੰ ਲੱਗਦਾ ਅਗਲੇ 1 ਮਹੀਨੇ ਦੇ ਵਿੱਚ ਇਹ ਪੂਰਨ ਤੌਰ 'ਤੇ ਬੰਦ ਹੋ ਜੂਗੀ ਫੈਕਟਰੀ, ਜੋ ਮੇਰਾ ਅੰਦਾਜ਼ਾ ਹੈ, ਕਿਉਂਕਿ ਹੁਣ ਲੋਕ ਜਾਗ ਗਏ ਨੇ। ਦੇਖੋ, ਲੋਕਤੰਤਰ ਦੇ ਵਾਲੇ ਮਾਮਲੇ 'ਚ ਆਪਾਂ ਸਰਕਾਰਾਂ ਤੋਂ ਵਾਲੀ ਉਮੀਦ ਨਾ ਰੱਖੀਏ, ਇਹ ਨਾ ਸੁਹਿਰਦ ਸੀ, ਨਾ ਹਨ, ਨਾ ਹੋਣਗੀਆਂ। ਸਾਨੂੰ ਐਂ ਇਕੱਠੇ ਹੋਣਾ ਚਾਹੀਦਾ, ਬਸ ਜਦੋਂ ਕੋਈ ਕਿੱਸਾ ਹੋਵੇ, ਚਾਹੇ ਕਿਸਾਨ ਨਾਲ ਹੋਵੇ, ਵਕੀਲ ਨਾਲ ਹੋਵੇ, ਸਟੂਡੈਂਟ ਨਾਲ ਹੋਵੇ, ਆਪਾਂ ਸਾਰੇ ਇਕੱਠੇ ਹੋ ਜਾਈਏ, ਇੱਕ ਦੂਜੇ ਦੇ ਨਾਲ ਬਾਂਹ ਮੋੜ ਕੇ ਅਤੇ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਈਏ ਆ ਕੇ, ਅਤੇ ਜਦੋਂ ਖੜ ਗਏ ਫਿਰ ਇਹਨਾਂ ਨੂੰ ਸਾਡੀ ਗੱਲ ਸੁਣਨੀ ਪਊਗੀ। ਇਹ ਮਜਬੂਰੀ 'ਚ ਸੁਣਦੇ ਨੇ, ਜਦੋਂ ਇਹਨਾਂ ਨੂੰ ਲੱਗਦਾ ਨਾ ਵੋਟ ਗਈ ਅਤੇ ਨੋਟ ਵੀ ਗਏ, ਫਿਰ ਭੱਜ ਕੇ ਆਉਂਦੇ ਨੇ। ਅਦਰਵਾਈਜ਼ 5 ਮਹੀਨਿਆਂ ਦੇ ਬੈਠੇ ਸੀ, ਕਿਉਂ ਨਹੀਂ ਸੁਣੀ ਗੱਲ? ਪਾਣੀ ਤਾਂ ਉਦੋਂ ਗੰਦਾ ਜ਼ਿਆਦਾ ਸੀ, ਹੁਣ ਤਾਂ ਬੰਦ ਹੋਈ ਵੀ ਹੈ, ਹੁਣ ਕਿਉਂ ਆ ਗਏ? ਕਿਉਂਕਿ ਹੁਣ ਲੋਕ ਆ ਗਏ। ਸੋ ਮੇਰੀ ਲੋਕਾਂ ਨੂੰ ਵੀ ਇਹ ਕਹਿੰਦੇ ਹੁੰਦੇ ਪੁਰਜ਼ੋਰ ਅਪੀਲ ਹੈ ਕਿ ਪਲੀਜ਼ ਜਦੋਂ ਕੋਈ ਕਿਤੇ ਨਾ ਇਨਸਾਫੀ ਹੋਵੇ ਤਾਂ ਇਕੱਠੇ ਹੋ ਜਾਇਆ ਕਰੋ, ਫਿਰ ਇਹ ਗੱਲ ਸੁਣਨਗੇ ਸਾਡੀ। ਮਨ ਸਾਹਿਬ, ਇੱਕ ਲੋਕਾਂ ਦਾ ਵੀ ਸਵਾਲ ਸੀ ਅਤੇ ਮੇਰਾ ਵੀ ਹੈ, ਅਤੇ ਬਹੁਤੇ ਲੋਕਾਂ ਦਾ ਇਹ ਕਹਿਣਾ ਸੀ
ਇੱਥੋਂ ਦਿਆਂ ਦਾ ਮਨੋਬਲ ਚੜ੍ਹਦੀ ਕਲਾ ਦੇ ਵਿੱਚ ਰਿਹਾ। ਬਹੁਤ ਸਾਰੇ ਇਰਦ ਗਿਰਦ ਦੇ ਪਿੰਡ ਸੀ ਜਿਹੜੇ ਨਹੀਂ ਆ ਸਕਦੇ ਸੀ, ਸਾਡੇ ਸਤਿਕਾਰਯੋਗ ਬਜ਼ੁਰਗ ਹੋਣ ਭਾਵੇਂ ਮਾਤਾਵਾਂ ਹੋਣ, ਪਰ ਉਹ ਕਹਿੰਦੀਆਂ ਸੀ, ਕਹਿੰਦੇ ਜਿਵੇਂ ਸਰਕਾਰ ਦਾ ਰਵੱਈਆ ਥੋੜ੍ਹਾ ਜਿਹਾ ਸਖਤ ਹੋ ਗਿਆ, ਕੋਰਟ ਦਾ ਰਵੱਈਆ ਬੜਾ ਸਖਤ ਹੋ ਗਿਆ, ਹੁਣ ਦੋਨਾਂ ਦਾ ਰਵੱਈਆ ਇੱਕੇਦਮ ਢਿੱਲਾ ਪੈਣਾ, ਉਹਦਾ ਕੀ ਕਾਰਨ ਮੰਨਦੇ ਹੋ? ਲੋਕਾਂ ਦੀ ਸ਼ਕਤੀ ਆ ਖੜੇ ਨੇ ਜਿਹੜੇ, ਇਹਨਾਂ ਦੀ ਸ਼ਕਤੀ ਜਿੱਥੇ ਲੋਕ ਆ ਜਾਂਦੇ ਆ। ਇਹ ਕੋਰਟ, ਮੈਂ ਤਾਂ ਪਹਿਲਾਂ ਦਾ ਹੀ ਕੋਰਟ ਕਿਤੇ ਰੱਬ ਤੋਂ ਉਤਰਿਆ ਯਾਰ, ਕੋਰਟ ਕਿੱਥੋਂ ਆਇਆ? ਕੋਰਟ ਤਾਂ ਇਹ ਵੀ ਕਹੀ ਜਾਂਦਾ SYL ਚਲਾ ਦਿਓ, ਬਣਾ ਦਿਓ, ਤਾਂ ਫਿਰ ਅਸੀਂ ਬਣਾ ਦਿਆਂਗੇ, ਉਹ ਚਲਾ ਦਿਆਂਗੇ। ਉਹ ਜਿਹੜੀ ਗੱਲ ਹੋ ਹੀ ਨਹੀਂ ਸਕਦੀ ਕਿ ਅਗਰ ਕੋਰਟ ਨੂੰ ਕੁਛ ਗਲਤ ਦੱਸਿਆ ਗਿਆ, ਕੋਰਟ ਦੇ ਕੋਲ ਗੱਲਾਂ ਹੀ ਹੋਰ ਪਹੁੰਚੀਆਂ ਨੇ। ਕੋਰਟ ਕੋਲ ਪਤਾ ਕੀ ਕਿਹਾ ਗਿਆ ਕਿ ਜੀ ਕਮੇਟੀਆਂ ਬਣੀਆਂ ਸੀ, ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਆ ਉਹ ਸਹੀ ਹੈ, ਫੈਕਟਰੀ ਕੋਈ ਖਰਾਬ ਨਹੀਂ ਕਰ ਰਹੀ, ਲੋਕ ਧੱਕੇ ਨਾਲ ਬੰਦ ਕਰਾਉਣਾ ਚਾਹ ਰਹੇ ਆ, ਆਹ ਰਿਪੋਰਟ ਗਈ ਆ ਉੱਥੇ। ਹੁਣ ਜਦੋਂ ਰਿਪੋਰਟਾਂ ਸਹੀ ਪਹੁੰਚ ਗਈਆਂ, ਪਤਾ ਲੱਗ ਗਿਆ ਅਸਲ ਗੱਲਬਾਤ ਕੀ ਹੈ, ਲੋਕ ਆ ਗਏ, ਰੌਲਾ ਪੈ ਗਿਆ, ਤੁਸੀਂ ਆ ਗਏ, ਮੀਡੀਆ ਨੇ ਗੱਲ ਚੱਕਤੀ, ਹੁਣ ਕਲੀਅਰ ਹੋ ਗਈ। ਇਹੀ ਗੱਲ ਗੌਰਮੈਂਟ ਦੀ ਹੈ, ਪਹਿਲਾਂ ਇੱਧਰਲਾ ਪਾਸਾ ਬੰਦ ਕਰਤਾ ਸੀ ਸਾਰਾ, ਉੱਧਰ ਦੀ ਆਓ ਜੀ ਪਹੀਆਂ 'ਤੇ ਵੀ ਫਿਰਦੇ ਸੀ ਬੰਦੇ ਇਹਨਾਂ ਦੇ, ਹੈਂ ਵਾਟਰ ਕੈਨਨ ਵਾਲਾ ਵੀ ਆ ਗਏ ਸੀਗੇ, ਡਰਾਉਣ ਲਈ ਬੰਦੇ ਵੀ ਫੜ ਲਏ ਸੀ ਅਸੀਂ, ਹੁਣ ਉਹ ਛੁੱਟ ਵੀ ਗਏ। ਕਿੱਧਰ ਗਈਆਂ FIR ਕੀਤੀਆਂ ਸੀ ਜਿਹੜੀਆਂ? ਮੈਨੂੰ ਫਤਿਹ ਰਣ ਕਹਿੰਦੇ ਜੀ ਨਜਾਇਜ਼ ਅਸਲੇ ਦਾ ਪਾਤਾ, ਫਲਾਨਾ ਪਾਤਾ। ਮੈਂ ਕਿਹਾ ਜਿਵੇਂ ਪਾਏ ਨੇ ਅਸੀਂ ਵਾਪਸ ਲੈਣਗੇ, ਲੈ ਲੈਣਾ। ਇਹ ਇੱਕ ਗੱਲ ਮੈਂ ਤੁਹਾਡੇ ਕੈਮਰੇ ਰਾਹੀਂ ਵੀ ਅਤੇ ਸਾਰਿਆਂ ਨੂੰ ਵੀ ਕਹਿਣਾ ਚਾਹੁੰਦਾ ਹੈ ਕਿ ਕਦੇ ਕਿਸੇ 'ਤੇ ਉਮੀਦ ਨਾ ਰੱਖਿਓ ਜੇ, ਉਮੀਦ ਰੱਖਿਓ ਜੇ ਲੋਕ ਸ਼ਕਤੀ 'ਤੇ। ਲੋਕ ਸ਼ਕਤੀ ਜਦੋਂ ਤੁਹਾਨੂੰ ਪਤਾ ਲੱਗੇ ਕਿਸੇ ਨਾਲ ਧੱਕਾ ਹੋ ਰਿਹਾ ਉੱਥੇ ਇਕੱਠੇ ਹੋ ਜਾਓ, ਜਦੋਂ ਇਕੱਠੇ ਹੋ ਗਏ ਚਾਹੇ ਉਹ ਗੌਰਮੈਂਟ ਹੋਵੇ ਚਾਹੇ ਕੋਰਟ ਹੋਵੇ, ਕਿਸੇ ਦੀ ਹਿੰਮਤ ਨਹੀਂ ਲੋਕਾਂ ਦੇ ਉਲਟ ਜਾਵੇ। ਇਹ ਲੋਕਾਂ ਲਈ ਬਣੇ ਨੇ, ਲੋਕਾਂ ਦੇ ਖਿਲਾਫ ਜਾਣ ਲਈ ਨਹੀਂ, ਅਤੇ ਜਦੋਂ ਲੋਕ ਆ ਗਏ ਤਾਂ ਇਹ ਵੀ ਸਹੀ ਹੋ ਜਾਣਗੇ। ਇਹ ਲੋਕਾਂ ਤੋਂ ਡਰਦੇ ਨੇ, ਉਹ ਚਿੱਤਰਾਂ ਅੱਗੇ ਭੂਤਨਾ ਨੱਚਣ ਵਾਲੀ ਗੱਲ ਹੈ ਇਹ। ਇਹ ਲੋਕਾਂ ਦੀ ਸ਼ਕਤੀ ਹੈ ਜਿਹੜੀ, ਇਹ ਛਿੱਤਰ ਹੈ, ਇਸ ਛਿੱਤਰ ਨਾਲ ਸਾਰਾ ਕੁਛ ਹੋਣਾ। ਬਿਲਕੁਲ ਜੀ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ ਅਮਤੋਜ ਸਿੰਘ ਮਾਨਸੀ। ਅੰਦਰ ਦਿਲ ਹੈ, ਦਰਦ ਹੈ, ਦਿਲ ਦੇ ਅੰਦਰ ਇੱਕ ਪਿਆਰ ਹੈ ਪੰਜਾਬ ਪ੍ਰਤੀ। ਤੁਸੀਂ ਸਾਰੇ ਸੁਣਦੇ ਹੋ, ਉਸ ਵਕਤ ਹੀ ਇੱਥੇ ਪਹੁੰਚਦੇ ਆ। ਦਰਸ਼ਕੋ, ਏਕੇ ਦੇ ਵਿੱਚ ਹਮੇਸ਼ਾ ਬਲ ਹੁੰਦਾ, ਏਕੇ ਦੇ ਵਿੱਚ ਜਿੱਤ ਹੁੰਦੀ ਹੈ। ਜਦੋਂ ਵੀ ਕਿਤੇ ਕੋਈ ਕੰਮ ਅੜ ਜਾਂਦਾ ਅਤੇ ਉਦੋਂ ਅਸੀਂ ਆਮ ਕਹਾਵਤ ਸੁਣਦੇ ਹਾਂ, ਪਿੰਡ ਦੇ ਕੋਈ ਚਾਰ ਬੰਦੇ ਇਕੱਠੇ ਕਰੋ ਅਤੇ ਆਪਾਂ ਉੱਥੇ ਚੱਲਦੇ ਹਾਂ ਅਤੇ ਕਿਵੇਂ ਮਸਲਾ ਹੱਲ ਨਹੀਂ ਹੁੰਦਾ। ਮਸਲਾ ਹੱਲ ਹੁੰਦਾ ਜਦੋਂ ਸਾਡੇ ਵਿੱਚ ਏਕਾ ਹੋ ਜਾਂਦਾ, ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਕਿਸੇ ਕਾਰਜ ਨੂੰ ਆਰੰਭਣ ਦੀ ਗੱਲ ਕਰਦੇ ਹਾਂ ਜਾਂ ਕਿਸੇ ਕਾਰਜ ਨੂੰ ਸੰਪੂਰਨ ਕਰਨ ਵਾਸਤੇ ਅਸੀਂ ਗੱਲਬਾਤ ਕਰਦੇ ਹਾਂ। ਕਿਉਂਕਿ ਸਾਮ ਦਾਮ ਦੰਡ ਭੇਦ ਇਹ ਸਾਰਾ ਕੁਝ ਸਰਕਾਰਾਂ ਅਪਣਾਉਂਦੀਆਂ, ਸਾਰਾ ਕੁਝ ਅਸੀਂ ਇੱਥੇ ਦੇਖਿਆ ਜੋ ਜੋ ਕੁਝ ਹੋਇਆ। ਅਤੇ ਅਮਤੋਜ ਮਾਨ ਜੀ ਹੁਣਾਂ ਨੇ ਔਰ ਫਤਿਹ ਨੇ ਜੋ ਜੋ ਵੀ ਆਪਣੀਆਂ ਅਪੀਲਾਂ ਅਤੇ ਦਲੀਲਾਂ ਰੱਖੀਆਂ ਨੇ ਤੁਸੀਂ ਸਾਰੀਆਂ ਸੁਣੀਆਂ। ਤੁਹਾਡੇ ਕੀ ਵਿਚਾਰ ਨੇ, ਆਪੋ ਆਪਣੇ ਵਿਚਾਰ ਜ਼ਰੂਰ ਮੈਨਸ਼ਨ ਕਰਿਆ ਜੇ, ਅਸੀਂ ਉਹਨਾਂ ਦੇ ਉੱਪਰ ਵੀ ਵਿਚਾਰ ਅਤੇ ਚਰਚਾ ਕਰ ਸਕੀਏ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।